ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਸੀਂ ਪਹੁੰਚੇ ਹੋ ਸਮਾਰਟ ਕਾਰ ਵਾਸ਼ ਪਟਿਆਲਾ ਦੇ ਵਿੱਚ, ਜੋ ਨੀਅਰ ਢਿੱਲੋਂ ਕੰਪਲੈਕਸ ਦੇ ਵਿੱਚ ਹੈ। ਸੋ ਸਾਡੇ ਕੋਲ ਤਿੰਨ ਤਰ੍ਹਾਂ ਦੀਆਂ ਸਰਵਿਸਿਜ਼ ਅਵੇਲੇਬਲ ਨੇ ਜੀ, ਨਾਰਮਲ ਵਾਸ਼, ਹੌਟ ਵਾਟਰ ਤੇ ਸਟੀਮ ਵਾਸ਼। ਨਾਰਮਲ ਵਾਸ਼ ਦੇ ਵਿੱਚ ਆਪਾਂ ਫੋਮਿੰਗ ਕਰਦੇ ਹਾਂ ਜੀ, ਨਾਲ ਵੈਕਿਊਮਿੰਗ ਹੁੰਦੀ ਹੈ ਤੇ ਫੁੱਲ ਗੱਡੀ ਵਾਸ਼ ਹੁੰਦੀ ਹੈ ਜੀ। ਹੌਟ ਵਾਟਰ ਦੇ ਵਿੱਚ ਸਰ ਇਹ ਫਸਟ ਕੰਸੈਪਟ ਹੈ ਪਟਿਆਲੇ ਦੇ ਵਿੱਚ। ਕਾਰਚਰ ਦੀ ਮਸ਼ੀਨ ਆਪਾਂ ਯੂਜ਼ ਕਰਦੇ ਹਾਂ। 80 ਡਿਗਰੀ ਤੱਕ ਜੋ ਸਾਡੀ ਮਸ਼ੀਨ ਹੈ ਉਹ ਪ੍ਰੈਸ਼ਰ ਕਰਦੀ ਹੈ ਪਾਣੀ ਨੂੰ ਤੇ ਉਹਦੇ ਨਾਲ ਆਪਾਂ ਗੱਡੀ ਸਾਫ਼ ਕਰਦੇ ਹਾਂ। ਸਟੀਮ ਵਾਸ਼ ਦੇ ਵਿੱਚ ਆਪਾਂ ਇੰਜਨ ਤੇ ਇੰਟੀਰੀਅਰ ਜੋ ਗੱਡੀ ਦਾ ਹੈ ਉਸ ਨੂੰ ਸਾਫ਼ ਕਰਦੇ ਹਾਂ ਜੀ। ਫਸਟ ਟਾਈਮ ਇੰਟਰੋਡਿਊਸ ਹੋਇਆ ਤੇ ਸਾਨੂੰ ਬਹੁਤ ਹੀ ਅੱਛਾ ਰਿਸਪੌਂਸ ਇਹਦੇ ਵਿੱਚ ਮਿਲ ਰਿਹਾ। ਡਰਾਈ ਕਲੀਨਿੰਗ ਦੀ ਜੇ ਆਪਾਂ ਗੱਲ ਕਰੀਏ, ਡਰਾਈ ਕਲੀਨਿੰਗ ਦੇ ਵਿੱਚ ਸਾਡੇ ਕੋਲ ਮਸ਼ੀਨ ਡਰਾਈ ਕਲੀਨਿੰਗ ਹੈ ਜੀ। ਮਸ਼ੀਨ ਡਰਾਈ ਕਲੀਨਿੰਗ ਦੇ ਵਿੱਚ ਇੱਕ ਬੈਨੀਫਿਟ ਇਹ ਹੁੰਦਾ ਹੈ ਕਿ ਇਹਦੇ ਵਿੱਚ ਜੋ ਅਪੋਸਟਰੀ ਤੇ ਲੈਦਰ ਗੱਡੀ ਦੇ ਵਿੱਚ ਲੱਗਿਆ ਹੁੰਦਾ ਉਹਨੂੰ ਇਫੈਕਟ ਨਹੀਂ ਕਰਦਾ। ਗੱਡੀ 'ਚੋਂ ਸਮੈਲ 0% ਹੈ ਜੀ, ਸਮੈਲ ਬਿਲਕੁਲ ਨਹੀਂ ਆਉਂਦੀ ਤੇ ਸਾਰੇ ਹੀ ਕਸਟਮਰ ਸਾਡੇ ਸੈਟੀਸਫਾਈ ਨੇ ਜੀ। ਸਾਡੇ ਕੋਲ ਇੱਕ ਕਸਟਮਰ ਲੌਂਜ ਹੈ ਜੀ ਜਿੱਥੇ ਵਾਈਫਾਈ ਫ੍ਰੀ ਜ਼ੋਨ ਹੈ, तो साड़ी वाईफाई की अवेलेबिलिटी 24/7 अवेलेबल रहती है जी। सो विद गॉड्स ग्रेस वी हैव मोर दैन 2000 कस्टमर्स इन आर सर्विस स्टेशन जो साढ़े विदाउट एनी कंप्लेंट, एक्चुअली कोई कंप्लेंट नहीं साढ़े कोल है इस तरह की। सो असी रिक्वेस्ट करते हैं कि तुसी एक बार इत्थे विजिट जरूर करो। सो थैंक यू सो मच जी।